ਢਿੱਲੇ ਤੋਂ ਉਹ ਸੂਰਤ ਦੀ ਹੈਲੋ ਗਾਇਜ਼, ਵੈਲਕਮ ਬੈਕ ਟੂ ਮਾਈ ਚੈਨਲ। ਗਾਇਜ਼, ਅੱਜ ਆਪਾਂ ਗੱਲ ਕਰਾਂਗੇ VCR ਬਾਰੇ। VCR ਕੀ ਹੁੰਦਾ ਹੈ, ਸ਼ਾਇਦ ਅੱਜ ਕੱਲ ਦੀ ਜਨਰੇਸ਼ਨ ਨੂੰ ਨਾ ਪਤਾ ਹੋਵੇ। ਇਹ ਵੀਡੀਓ ਦੇ ਵਿੱਚ ਤੁਸੀਂ ਸਾਰੇ ਧਿਆਨ ਨਾਲ ਦੇਖਿਓ ਵੀ VCR ਕੀ ਹੁੰਦਾ ਹੈ। VCR ਸੰਨ 47, 99, 19s ਦੇ ਵਿੱਚ ਚੱਲਦਾ ਸੀਗਾ। ਅੱਜ ਕੱਲ VCR ਦੇਖਣ ਨੂੰ ਨਹੀਂ ਮਿਲਦਾ ਤੇ ਜਿਹੜੇ ਪੁਰਾਣੇ ਬਜ਼ੁਰਗ ਹੈ ਉਹ ਸਾਰੇ ਇਸ VCR ਤੇ ਹੀ ਸਭ ਕੁਝ ਦੇਖਦੇ ਸਨ। ਸੋ ਤੁਸੀਂ ਵੀ ਕਮੈਂਟਾਂ ਵਿੱਚ ਦੱਸੋ ਵੀ ਕਿਹੜੇ ਕਿਹੜੇ ਲੋਕਾਂ ਨੇ VCR ਦੇਖਿਆ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਕੀਤੇ ਬਿਨਾ ਨਾ ਜਾਣਾ।